चकते फटे मेरे वालों थानू सारे ही प्यार भरी सत श्री अकाल जी। चलदे जी काम महाराज की कृपा नाल वीरो बहुत वधिया ते धन गुरु नानक देव जी की कृपा दे नाल फसलां भी बहुत वधिया हो रही हैं। ते बाकी थोड़ा सारयां दे स्वागत है जी मेरे यूट्यूब चैनल सरबजीत महल ब्लॉग्स ते बाबा सुख रखे थानू सारयां नू ही दुध धी पुत खुशियां खेड़े थोड़े सारे दी कमाइयां च होवे जी बरकतां। ते नाल दी नाल इक होर रिक्वेस्ट है जी जिन्हां ने भी मेरा चैनल हाल तक सबसक्राइब नहीं करिया वो भी चैनल नू सबसक्राइब करन दी कृपालता करो जी। तो लो जी चल रहे ठंड के पूरे दिन तो बारिश है जो वीडियो वह भी बहुत वधिया होली मान लो भी अपनी कणक खड़ी है कणक नू पानी लगना तो हुण एक पानी जिनी जी बारिश है वह पूरी होली तो नाल दी नाल खंघ ने भी अजी जिहड़ा पूरा जोर लाया वा 8 तो 10 दिन हो गया अज मैं भी दवाई काफ़ी जगह तो ले ली पर ठीक होने का नौ नहीं लंदी तो खेता कहीं गेड़ा बज रहा था ठंड के काम है जोड़ा भीरो मठा मठा ही चलता कोई भी काम है घर काम लगे वा मिस्त्री का वह भी थोड़ा जहा मठा चलता। तो अज है जी तो थानू सारे ही बसंत पंचमी दियाँ बहुत बहुत मुबारक जी। तो धन धन शहीद बाबा दीप सिंह जी का प्रकाश दिहाड़ा अज उद भी थानू तो बहुत बहुत मुबारक जी। तो चलो जी चल रहे काम तो होर दस दिंदा मैं थानू घर के बच्चों ने भी रौला पाया वा तो उधर करन पतंगड़ आ रहा भी उदे कोल जाना चलो इन्हों उधर भी लेके जाना तो मैं आना तो इधर खेत कन्नी नहीं पम्मू उतरिया नहीं है उतरन का भी क्या आ मोटरसाइकिल देख लो कोल मोटरसाइकिल तो गब्बे बैठा था पिछे बैठी थी जशन चलो उन्होंने भी थानू मिला भी घूम रहे हैं तो तुम बने रहो वीडियो के नाल। तो आ खड़ी है जी अपनी कणक तो आह देख लो बारिश के नाल है जोड़ा भीरो अपना पही गिली हुई भी है चलो इतने तो अपने खेत को उच्ची है कितने जिते जिते टो है उत्थे गिली है ये अगे भी दिखा दें थानू और देखो इतने तो ज़्यादा बुरा हाल है। तो इधर आ देखो जा रहे अपने बच्चे अपनी मस्ती के बिच इन्होंने चली जाना हम खड़े इन्होंने भी बुला अल हूँ शरारती भी है तो कट्ठे रहने वाले भी खड़ो भाई। हाँ भाई जशन हाँ भाई तू भी हम बोल के कह कह सत श्री अकाल चल फिर कुछ और बोल दे बन एबीसी सुना दे मड़ी जी चल फिर तू पापा कह दे पापा चाचा चाचा मामा मामा मैं ते दीदी नु हक मार दे दीदी हैं बाबा जी नु हक मार दे बाबा जी हैं बाबा जी हैं आते नहीं बाबा। अच्छा बाबा है नहीं रे बाबा किथे है अरे अरे किथे है बाबा नहीं हां चल फिर बोल के सत श्री अकाल बुला दे मड़ी जी ए सत श्री अकाल के साथ टैक्टर रिकाल के हैं क्या है थोड़ा। अच्छा लो जी मुंडा साडा सानू पता है इन्ना क बलायती बोलदा ते लड़दे बथेरे है एक चप्पल हां पापा जी स्कूल च मैं बहुत तंग करदा है हां पम्मू सच्ची गल है इधर नु देख के दस इधर नु तू दीदी ने तंग करदा है क्या कहना हुंदा है अच्छा फिर तू दिन है कि नु पेंसिल हां और तो नहीं कुछ कहंदा देख लो जी ये दोहे इस टाइम कैमरे करके ना टिके खड़िया नहीं इन्होंने जे मैं हुण कैमरा बंद करता इन्होंने धरती बढ़नी है पम्मू ने तो देख लो इत्थे तक भी लिबड़ के जाना है।
ਤੇ ਲੋ ਵੀਰੋ ਇਹ ਹੈ ਕਣਕ ਦਾ ਬੀਜ ਆਪਣਾ ਬੜਬੜ ਜਿਹੜਾ ਆਪਾਂ ਨੇ ਪਿੰਡ ਬੀਜਿਆ ਵਾ 29 ਸਟਾਰਟ ਤੇ ਬੜਬੜ ਵੀ ਇਸ ਟਾਈਮ ਵਧੀਆ ਤੇ ਹੋਰ ਦੱਸਦਾ ਮੈਂ ਤੁਹਾਨੂੰ ਵਾਹਿਗੁਰੂ ਦੀ ਹੋ ਚੱਲੀ ਕਿਰਪਾ ਜੀ ਇਹ ਆਹ ਦੇਖੋ ਨਿਸਰਨ ਕੋਈ ਕੋਈ ਲੱਗ ਗਿਆ ਜੀ ਦਾਣਾ ਵਿੱਚ ਇਹ ਪਾਣੀ ਤਾਂ ਇੱਧਰ ਨੂੰ ਆ ਦੇਖ ਲਓ ਕਰਦੇ ਹੋਈ ਕੰਮ ਤੁਸੀਂ ਹੈਂ ਤੇ ਚੱਲੀਏ ਹੁਣ ਫਿਰ ਕਰਨਵੀਰ ਜੀ ਕੋਲ ਨੂੰ ਹੈਂ ਪਤੰਗ ਉਡਾਉਣਾ ਏ ਨਹੀਂ ਦੇਖ ਹੁਣ ਮੰਮੀ ਪਤੰਗ ਉਡਾਉਣਾ ਹੈਂ ਚੱਲ ਫਿਰ ਕਿੱਕਣਾ ਉਡਾਉਣਾ ਦੱਸ ਦੇ ਡੋਰ ਨਾਲ ਤਾਂ ਹੈ ਕਿੱਕਣਾ ਉਡਾਉਣਾ ਉਹਨੂੰ ਦੱਸਣ ਦੇ ਚਲੋ ਜੀ ਹੁਣ ਅਸੀਂ ਆਪਣਾ ਗੇੜਾ ਮਾਰ ਚੱਲੇ ਕਰਨਵੀਰ ਕੋਲ ਚੱਲਦੇ ਤੇ ਆਹ ਦੇਖੋ ਵੀਰੋ ਮੀਂਹ ਦੀ ਨਿਸ਼ਾਨੀ ਇੱਥੇ ਤਾਂ ਪਤਾ ਲੱਗ ਜਾਣਾ ਅਤੇ ਇੱਕ ਹੋਰ ਦੱਸਦਾ ਤੁਹਾਨੂੰ ਬੂਟਿਆਂ ਦਾ ਕੰਮ ਹੈ ਨਾ ਜਿਹੜਾ ਬਹੁਤ ਜ਼ੋਰਾਂ 'ਤੇ ਚੱਲ ਰਿਹਾ ਦੇਖੋ ਪਪੂਲਰ ਦੇ ਬੂਟਿਆਂ ਦੀ ਦੂਰ ਆਪਣੇ ਖੇਤ 'ਤੇ ਬਰਮੇ ਚੱਲਦੇ ਬਹੁਤ ਬੂਟਾ ਇਸ ਵਾਰੀ ਲੱਗ ਚੁੱਕਿਆ ਪਪੂਲਰ ਦਾ ਕਿਉਂਕਿ ਸਾਡਾ ਏਰੀਆ ਤੁਹਾਨੂੰ ਪਤਾ ਬੂਟੇ ਦਾ ਹੀ ਆ ਦੇਖੋ ਆਹ ਵੀ ਬੂਟੇ ਖੜ੍ਹੇ ਆ ਵਿੱਚ ਨੂੰ ਵੀ ਤੁਸੀਂ ਦੇਖਦੇ ਬੂਟੇ ਆ ਲਓ ਇੱਧਰ ਵੀ ਬੂਟੇ ਜਿੱਦਣ ਨੂੰ ਮਰਜ਼ੀ ਘੁੰਮ ਜਾਈਏ ਅਸੀਂ ਬੂਟੇ ਹੀ ਬੂਟੇ ਆ ਚਲੋ ਜੀ ਚੱਲੀਏ ਪੁੱਤਰੋ ਫਿਰ ਚੱਲੀਏ ਚੱਲੀਏ ਅੱਛਾ ਆਹ ਦੇਖ ਲਓ ਸਾਡਾ ਬਗਲ ਤੇਰਾ ਨਾਂ ਕਿਆ ਇੱਕ ਕਿਹੜਾ ਨਾਂ ਦੱਸ ਦੇ ਹੈਂ ਕਿਆ ਹੈ ਬਲਵੀਰ ਹੈ ਬਲਵੀਰ ਹੈ ਤੇਰਾ ਨਾਂ ਨਹੀਂ ਬਾਬੀ ਅੱਛਾ ਲਓ ਜੀ ਕਿਆ ਨਹੀਂ ਆਉਂਦਾ ਤੈਨੂੰ ਕਿਹੜਾ ਬੋਲਣਾ ਆਉਂਦਾ ਹੈ ਫੌਜ ਭਰਤੀ ਹੋਈ ਵੀ ਦੇਖੀ ਗਏ ਆ ਦੇਖ ਲੋ ਜੀ ਇਹ ਅਲੱਗ ਆਹ ਕੰਮ ਹੈ ਇਹਨਾਂ ਦਾ ਹਾਲੇ ਕੈਮਰੇ ਦੇ ਪਿੱਛੇ ਹੋ ਗਿਆ ਕੰਮ ਸ਼ੁਰੂ ਹੈਨਾ ਆਹ ਕੰਮ ਚੱਲਣਾ ਸੀ ਇਹਨਾਂ ਦਾ ਜੇ ਇਹਨਾਂ ਨੂੰ ਛੱਡ ਦੇ ਇਹ ਹੈ ਨਿਸ਼ਾਨੀ ਇਹਨਾਂ ਦੀ ਬੱਚਿਆਂ ਦੀ ਮਿੱਟੀ ਭਰਾ ਕੇ ਭੁੱਸਣ ਵਾਲਾ ਚਲੋ ਚੱਲੀਏ ਫਿਰ ਚਲੋ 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 ਉੱਠੋ ਤੁਰੋ ਤੁਰੋ ਮੌਸਮ ਦੇਖੋ ਜੀ ਮੌਸਮ ਆ ਜਿਹੜਾ ਪੂਰਾ ਸੂਰਜ 2-3 ਦਿਨ ਹੋ ਗਿਆ ਹੁਣ ਨਿਕਲਣਾ ਨਹੀਂ ਧੁੰਦ ਪੂਰੀ ਛਾਈ ਪਈ ਆ ਉਹ ਗਿਰ ਨਾ ਜਾਈ ਪੁੱਤਰਾ ਲਓ ਜੀ ਪਹੁੰਚ ਗਏ ਇੱਧਰ ਘਰ ਉੱਪਰ ਪੱਤ ਇਹਦੇ ਕੋਲ ਇੱਧਰ ਆ ਦੇਖੋ ਅੜਾ ਤਾਂ ਇਹਦੇ ਹੋਣਾ ਨਹੀਂ ਹੈਗਾ ਬੰਦੇ ਤਾਂ ਸਾਡੇ 'ਤੇ ਅਤੇ ਆਹ ਦੇਖ ਲਓ ਇੱਧਰ ਜਸ਼ਨ ਵੀ ਅਤੇ ਜੈਸਮੀਨ ਮਿਲੋ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਭ ਨੂੰ ਜੀ ਬਸੰਤ ਪੰਚਮੀ ਦੀਆਂ ਜੀ ਬਹੁਤ ਬਹੁਤ ਬਸੰਤ ਪੰਚਮੀ ਦੀਆਂ ਦੇਖੋ ਜੀ ਮਿਸਤਰੀ ਵੀ ਆਪਣਾ ਕੰਮ ਸ਼ੁਰੂ ਕਰ ਰਿਹਾ ਅਤੇ ਇੱਧਰ ਕਰਨਵੀਰ ਨੂੰ ਮਿਲੋ ਮਿਲੋ ਇੱਧਰ ਕਰਨਵੀਰ ਤੇਰੇ ਮੁੰਡਾ ਪਤੰਗ 'ਚ ਬੀਜੀ ਹੈ ਅਤੇ ਪਤੰਗ ਵੈਸੇ ਮੌਸਮ ਦੇਖ ਲਓ ਮੌਸਮ ਨੇ ਕਰਿਆ ਕੰਮ ਖਰਾਬ ਅਤੇ ਪੇਚੇ ਸਾਡੇ ਅਤੇ ਇੱਧਰ ਮੁੰਡੇ ਨੂੰ ਤੁਹਾਡੀ ਸਤਿ ਸ਼੍ਰੀ ਅਕਾਲ ਤਾਂ ਹੈਗੀ ਪੁੱਤ ਚੱਲਦਾ ਕੰਮ ਅਤੇ ਮੈਂ ਫਸ ਗਿਆ ਤਾਂ ਜੀ ਉੱਥੇ ਉਹ ਸਰੀਏ ਦੇ ਵਿੱਚ ਅਤੇ ਸਭ ਤੋਂ ਹੈਂ ਪਤੰਗ ਦਿਖਾਉਂਦਾ ਜੀ ਤੁਹਾਨੂੰ ਮੈਂ ਇੱਧਰ ਦੇਖੋ ਆਹ ਦੇਖੋ ਮਹਿਕ ਲੱਗਿਆ ਵੜਾ ਹੁਣ ਹਾਂ ਮਹਿਕ ਨੇ ਚੱਕਿਆ ਵਾ ਕੰਮ ਮਹਿਕ ਦਾ ਪਤੰਗ ਦੇਖ ਲਓ ਧੁੰਦ ਦੇ ਵਿੱਚ ਕਿਤੇ ਕਿਤੇ ਦਿਖਦਾ ਨਹੀਂ ਹੈਗਾ ਮੌਸਮ ਨੇ ਇਸ ਲਈ ਕੰਮ ਕਰਿਆ ਵਾ ਖਰਾਬ ਅਤੇ ਚੱਕਦੇ ਵੀ ਫੱਟੇ ਹੁਣ ਕੰਨੀ ਲੱਗਿਆ ਵਾ ਪਾਉਣ ਪਾ ਦੇ ਲੈ ਬਈ ਮੁੰਡੇ ਨੇ ਚੱਕਦੇ ਚੱਕਦੇ ਫੱਟੇ ਪਰਮਵੀਰ ਹੇਠਾਂ ਹੀ ਰਹਿਣਾ ਪੁੱਤ ਅਤੇ ਆ ਲਓ ਜੀ ਉਰੇ 'ਤੇ ਖੜ੍ਹ ਕੇ ਇਸ ਲਈ ਪਿੰਡ ਦਾ ਨਜ਼ਾਰਾ ਦੇਖਦਾ ਕਿਉਂਕਿ ਅਸੀਂ ਖੜ੍ਹੇ ਹੁਣ ਉਰੇ ਤੀਸਰੀ ਮੰਜ਼ਿਲ ਪਰ ਆਹ ਦੇਖੋ ਐਂ ਆ ਜਿਹੜਾ ਪਿੰਡ ਦਾ ਨਜ਼ਾਰਾ ਸਾਰੇ ਦਾ ਸਾਰਾ ਦੇਖਦਾ ਠੀਕ ਨੇ ਆਹ ਦੇਖੋ ਜੀ ਵਿੱਚੇ ਵਿੱਚ ਸੋਲਰ ਵਾਲੀਆਂ ਪਲੇਟਾਂ ਪਈਆਂ ਸਾਰੀਆਂ ਚੱਕਦੇ ਵੀ ਚੱਕਦੇ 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 ਇਹ ਆਹ ਲਓ ਮੁੰਡੇ ਨੇ ਤਜਰਬਾ ਬਹੁਤ ਆ ਮੁੰਡੇ ਦਾ ਹੋਰ ਗੱਲਾਂ ਦੀਆਂ ਗੱਲਾਂ ਆਹ ਲਓ ਜੀ ਇੱਧਰ ਨੂੰ ਸਾਡੀ ਉਹ ਮੋਟਰ ਆ ਗਈ ਪਿੰਡ ਵਾਲੀ ਅਤੇ ਖੇਤ ਆਹ ਸਾਰੀ ਚੱਕਤੇ ਚੱਕਦਾ ਖਿੱਚਦਾ ਮੈਂ ਕਰ ਲਾ ਤਿਆਰੀ ਪੇਚੇ ਦੀ ਅਤੇ ਇੱਧਰ ਮੁੰਡਿਆਂ ਨੇ ਡੀ ਜੇ ਵੀ ਆਪਣਾ ਉਹਦੇ ਸਪੀਕਰ ਲਿਆ ਕੇ ਰੱਖਿਆ ਵਾ ਆਹ ਮੁੰਡਾ ਕਾਰੀਗਰ ਉਡਾ ਤਾ ਆਹ ਲਓ ਜੀ ਇਹ ਉਹਦੇ ਵਿੱਚ ਵਿੱਚ ਮਹਿਕ ਦਾ ਪਤੰਗ ਉੱਡਦਾ ਵਿੱਚ ਨੂੰ ਦੇਖਦਾ ਜੀ
ਪਿੱਛੇ ਫਿੱਕਾ ਫਿੱਕਾ ਉਹ ਦੇ ਫਿੱਕਾ ਫਿੱਕਾ ਉੱਡਦਾ ਕੱਕਰਾਂ ਖੜੇ ਦੇਖਦੇ ਬੱਚੇ ਤੇ ਡੋਰ ਤਾਂ ਨਹੀਂ ਉਲਝਦੀ ਪੁੱਤ ਤੇਰੀ ਹੈਂ ਏ ਹਾ ਉਹਦੇ ਕਰਨ ਨੇ ਵੀ ਡਾਤਾ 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 ਕਰਨ ਨੇ ਵੀ ਚੱਕਦੇ ਫੱਟੇ ਹਟਦਾ ਨਹੀਂ ਕਰਨ ਨੇ ਤਾਂ ਡੋਰ ਨੂੰ ਗੱਠਾਂ ਦੇ ਦੇ ਕੇ ਹੀ ਚੜਾਇਆ ਵਾ ਹੈਂ ਥੋੜੀਆਂ ਜਿਹੀਆਂ ਕਿਤੇ ਕੋਠੇ ਪਰ ਤੇ ਆਪਸ 'ਚ ਤਾਂ ਨਹੀਂ ਪੇਚਾ ਮਾਰੀ ਜਾਂਦੇ ਲਓ ਜੀ ਆਹ ਬਈ ਪਿੰਡ ਦੀ ਫਿਰਮੀ ਸਾਡੇ ਦੀ ਦੇਖੋ ਪਿੰਡ ਚੱਕਦੇ ਹੁਣ ਚੱਕਦੇ ਚੱਕ ਚੱਕ ਪੇਚੇ ਨੂੰ ਖਿੱਚ ਮਾੜਾ ਜਿਹਾ ਦੇ ਦੇ ਕਿੰਨੀ ਹਾਂ ਦੇ ਕਿੰਨੀ ਮੜੀ ਜੀ ਦੇ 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 ਚੱਕ ਚੱਕ ਖਿੱਚ ਹਾਂ ਜਸ਼ਨ ਆ ਤੇਰੇ ਹੁਣ ਆਇਆ ਹੱਥ ਜਸ਼ਨ ਦੇ ਆਹ ਦੇਖੀ ਹੈਂ ਨਾ ਆਉਂਦਾ ਤੈਨੂੰ ਜਸ਼ਨ ਹੈਂ ਪੇਚਾ ਨਾ ਫਸਾ ਲਿਓ ਪੇਚਾ ਨਾ ਆਪਸ ਚ ਚੱਕ ਤੇ ਫਟੇ ਚਲੋ ਜੀ ਹੁਣ ਭਾਵਨਾ ਕੈਮਰਾ ਕਰਦੇ ਬੰਦ ਬੱਚਿਆਂ ਦੇ ਨਾਲ ਆਪ ਵੀ ਇੰਜੋਏ ਕਰਨਾ ਜਿਹੜਾ ਥੋੜ੍ਹਾ ਜਿਹਾ